ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਠੀਕ ਠਾਕ ਹੋ ਸਾਰੇ? ਅਤੇ ਮੀਂਹ ਫੇਰ ਅੱਜ ਸੁਬਹਾ ਰਾਤ ਅੱਜ ਬਹੁਤ ਹਨੇਰੀ ਆਈ ਆ, ਅਤੇ ਲਾਈਟ ਹੁਣੇ ਹੀ ਆਈ ਆ, 10 ਵੱਜ ਗਏ ਹੁਣ, 10:30 ਤਾਂ ਛਟਾਕਾ ਜਿਹਾ ਫੇਰ ਆ ਗਿਆ ਕਣੀਆਂ ਦਾ। ਇੱਧਰਲੇ ਪਾਸੇ ਥੋੜ੍ਹਾ ਬੱਦਲ, ਅਤੇ ਊਂ ਤਾਂ ਇੱਧਰਲੀ ਸਾਈਡ ਤਾਂ ਥੋੜ੍ਹਾ ਸਾਫ਼ ਹੀ ਆ। ਕਿਵੇਂ ਹੁਣ ਕੱਪੜੇ ਸੁੱਕਣੇ ਪਏ ਸੀ, ਲਾਉਣ ਲੱਗਾ? ਚੱਲ ਕੋਈ ਨਹੀਂ, ਹਜੇ ਦੇਖ ਲਾ, ਹਜੇ ਥੋੜ੍ਹੀਆਂ ਕਣੀਆਂ, ਜ਼ਿਆਦਾ ਬੱਦਲ ਹੈ ਨੀਗਾ, ਬੱਦਲ ਇੱਧਰਲੀ ਸਾਈਡ ਆ। ਛੜਾਕਾ ਜਿਹਾ ਆਇਆ ਫੇਰ, ਹੜਦਾ ਨਹੀਂ ਰੱਬ, ਰਾਤ ਵੀ ਕਾਫ਼ੀ ਹਨੇਰੀ ਆ, ਹੁਣ ਫਿਰ ਜਾ ਕੇ ਦੇਖਣਾ ਪੈਣਾ ਖੇਤ। ਥੋੜ੍ਹਾ ਛਟਾਕਾ ਜਿਹਾ ਪਿਆ ਸੁਬਹ, ਯਾਨੀ ਰਾਤ ਦਾ ਬੱਦਲ ਵਾਹਵਾ, ਹਨੇਰੀ ਵੀ ਕਾਫ਼ੀ ਆਈ ਹੈ ਰਾਤ। ਇਹਦਾ ਕੰਮ ਤਾਂ ਹੀ ਚੱਲਦਾ ਹੈ, ਸਹੀ ਗੱਲ ਆ ਨਾ, ਹੁਣ ਐਵੇਂ ਮੀਂਹ ਪਾਈ ਜਾਂਦਾ, ਦੱਸ ਹਟਦਾ ਹੀ ਨਹੀਂ ਰੱਬ, ਕੀ ਕਰੀਏ। ਅੱਛਾ ਲਓ ਜੀ, ਇਹ ਨਾ ਜਿੱਦਣ ਦਾ ਮੈਂ ਮੇਲੇ ਤੋਂ ਜਾ ਕੇ ਆਇਆ, ਇਹਨਾਂ ਨੇ ਇੱਕ ਚੀਜ਼ ਮੰਗਵਾਈ ਸੀ, ਕੀ ਪਤੀਸਾ, ਅਤੇ ਉੱਥੋਂ ਫਿਰ ਪਤੀਸਾ ਮੈਂ ਕਿਹਾ ਵੀ ਆਪਣੇ ਪਿੰਡੋਂ ਹੀ ਮਿਲ ਜਾਂਦਾ ਵੀ ਵਧੀਆ ਬੈਸਟ, ਅਤੇ ਇਹਨਾਂ ਕਾਫ਼ੀ ਟਾਈਮ ਹੋ ਗਿਆ ਪਤਾ ਨਹੀਂ ਕਦੇ ਖਾਧਾ ਪਤੀਸਾ ਨਾ, ਅਤੇ ਇਹ ਕਹਿੰਦੀਆਂ ਵੀ ਹੁਣ ਪਤੀਸਾ ਚਾਹੀਦਾ ਵੀ ਪਾਰਟੀ ਕਰੋ, ਕਿਉਂਕਿ ਉੱਥੇ ਤਾਂ ਜੂਸ ਹੀ ਪੀਤਾ ਸੀ, ਅਤੇ ਦਿਲਪ੍ਰੀਤ ਨੇ ਵੈਸੇ ਹੋਰ ਕੁਛ ਖਾ ਲਿਆ ਸੀ ਲੇਜ ਲੂਜ ਜੇ, ਅਤੇ ਹੁਣ ਇਹ ਸੁਬਹਾ ਦੀ ਗਰਾਰੀ ਫਸਾਈ ਬੈਠੀ ਆ। ਹੁਣ ਟਾਈਮ ਕਿੰਨਾ ਹੋ ਗਿਆ? 1:30 ਵੱਜ ਗਿਆ। ਹਾਂ, ਪਾਸ ਹੋਣ ਦੀ ਮੰਗਦੀ ਪਾਰਟੀ ਹੈ, ਮੇਰਾ ਭੁੱਲ ਤੱਕ ਪੇਠਾ ਅਤੇ ਬਰਫੀ ਇਹਨਾਂ ਨੇ ਖਾ ਲਈ, ਅਤੇ ਉੱਦਣ ਇਹਨਾਂ ਨੇ ਕਿਹਾ ਸੀ ਪਤੀਸਾ ਵੀ ਲਿਆਈ, ਅਤੇ ਮੈਂ ਕਿਹਾ ਸੀ ਪਿੰਡੋਂ ਲੈ ਦੂੰ, ਮੈਂ ਤਾਂ ਆਖਿਆ ਯਾਦ ਭੁੱਲ ਗਿਆ, ਅਤੇ ਇਹਨੇ ਨਿੱਕੀ ਜਿਹੀ ਨੇ ਰੱਖਿਆ ਯਾਦ ਸੱਚੀ, ਅਤੇ ਹੁਣ ਕਹਿੰਦੀ ਆ ਵੀ ਖਾਣਾ ਪਤੀਸਾ, ਚੱਲੀਏ ਫਿਰ ਲੈਣ। ਚਲੋ, ਹਾਂ ਖਾ ਲਿਆ, ਕਿਵੇਂ ਕੈਂਟ ਆ, ਰਾੜ ਦੇ ਰਾੜ ਐਨ ਚੰਗੀ ਤਰ੍ਹਾਂ ਹੈ। ਹੋਰ ਫਿਰ ਕੀ ਆਉਂਦੀ ਠੰਡ? ਨਹੀਂ ਆ ਰਹੀ ਹੈ ਫਿਰ ਠੰਡ ਅੱਜ ਬਹੁਤ, ਫਿਰ ਬੱਦਲ ਹੋਏ ਕਿੰਨੇ, ਹੈਂ ਹੁਣ ਤਾਂ ਪਕੌੜੇ ਵੱਧ ਲੱਗਦੇ ਹੋਣੇ ਆ। ਹਾਂਜੀ, ਲੈ ਲਿਆ ਪਤੀਸਾ, ਚੱਲ ਗਏ, ਚਲੋ ਕਾਲਾ ਖੁਸ਼ ਚਾਹੀਦਾ। ਹੁਣ ਖੁਸ਼ ਹੈ? ਉੱਥੇ ਜਾ ਕਹਿੰਦੀ ਕਰਾਰਾ ਵੀ ਖਾਣਾ, ਹੈਂ ਕਰਾਰਾ ਵੀ ਖਾਣਾ, ਹੁਣ ਇਹ ਵੀ ਲੈ ਲਿਆ, ਚਲੋ ਲਿਆ ਉਸਤਾਦ, ਹਾਂਜੀ ਖੁਸ਼ ਹੈ। ਕਹਿੰਦੀਆਂ ਕਰਾਰਾ ਵੀ ਖਾਣਾ, ਮੈਂ ਕਿਹਾ ਤੁਸੀਂ ਪਤੀਸਾ ਖਾ ਲਓ, ਅਤੇ ਅਸੀਂ ਖਾ ਲੈਂਦੇ ਹਾਂ ਬ੍ਰੈਡ ਪਕੌੜੇ, ਅਤੇ ਕਹਿੰਦੀਆਂ ਨਹੀਂ ਅਸੀਂ ਵੀ ਖਾਣਾ। ਦੇਖੀਏ ਟੇਸਟ ਰਾਧੇ ਰਾਧੇ ਸਮੋਸਾ ਵੀ, ਸੋ ਇੱਥੇ ਪਾ ਦੇ ਮੈਨੂੰ ਸੋਸ, ਉੱਧਰ ਲੈ ਚਲਾ ਦੇ ਪੁੱਤ, ਆ ਗ੍ਰੀਨ ਸੋਸ ਦਿਓ ਖੁਸ਼ ਦਿਲੇ, ਇੱਥੇ ਪਾ ਦੇ ਥੋੜ੍ਹੀ ਜੀ, ਗ੍ਰੀਨ ਵੀ ਪਾ ਦੇ, ਰੈੱਡ ਵੀ ਪਾ ਦੇ, ਹਾਂ ਇੱਥੇ ਸਾਈਡ ਲੈ, ਉੱਧਰ ਰੱਖਣਾ। ਚਲੋ ਹੁਣ ਖੁਸ਼ ਹਾਂ, ਪੂਰੀ ਖੁਸ਼ ਹੋ ਤੂੰ, ਖੁਸ਼ ਲਓ ਜੀ, ਚਲ ਬਸ ਬਸ, ਬਹੁਤ ਬਹੁਤ ਬਹੁਤ, ਅੱਜ ਮੌਸਮ ਵੀ ਠੰਡਾ ਸੀ, ਅਤੇ ਹੁਣ ਆ ਗਿਆ ਨੰਦ, ਪੂਰੇ ਟੇਸਟ ਆ ਬ੍ਰੈਡ, ਹੈ ਨਾ ਬ੍ਰੈਡ ਪੂਰੇ ਟੇਸਟ, ਕਿਵੇਂ ਉਸਤਾਦ ਬਹੁਤ ਜ਼ਿਆਦਾ ਟੇਸਟ ਹੋ ਗਈ ਪਾਰਟੀ ਹੁਣ ਤਾਂ, ਕੱਲ੍ਹ ਦੇ ਕਹੀ ਜਾਂਦੇ ਸੀ, ਉਹ ਤਾਂ ਲੈਣੀ ਸੀ ਵਧੀਆ ਪਾਸ ਦੇ ਨੰਬਰ ਲੈ ਕੇ, ਘੈਂਟ ਆ ਪੂਰੇ ਬ੍ਰੈਡ, ਬ੍ਰੈਡ ਸਮੋਸੇ ਬਾਈ, ਸ਼ਰਾਬ ਆਉਂਦਾ ਅੱਜ ਕਾਫੀ ਦਿਨਾਂ ਬਾਅਦ, ਉਹ ਵੀ ਕਹਿੰਦਾ ਅੱਜ ਕਾਫੀ ਦਿਨਾਂ ਬਾਅਦ, ਮੈਂ ਕਿਹਾ ਹੁਣ ਨਾ ਕਾਫੀ ਦਿਨਾਂ ਬਾਅਦ ਹੀ ਗਿਆ ਅੱਜ ਮੈਂ ਹੋਟਲ ਤੇ, ਹਾਂਜੀ ਅੱਜ ਵਾਵਾ ਅਸੀਂ ਵਾਵਾ ਦਿਨ ਪਾਤੇ, ਬਹੁਤ ਦਿਨ ਪੈ ਗਏ ਕੀ ਤਾਂ ਮੈਨੂੰ ਲੱਗਦਾ 15-20 ਦਿਨ ਆ ਗਏ, ਸੇਤੀ ਜਾ ਵੜੀ ਦਾ, ਕਹਿੰਦਾ ਅੱਜ ਬੜੇ ਦਿਨਾਂ ਬਾਅਦ ਆਇਆ, ਮੈਂ ਕਿਹਾ ਫਿਰ ਮੈਂ ਹੁਣ ਬਿਜੀ ਸੀ ਮੇਲਿਆਂ ਮੁੱਲਿਆਂ 'ਤੇ, ਮੈਂ ਤਾਂ ਸਮੋਸਾ ਹੀ ਖਾ ਲੈਣਾ ਡਾਇਰੈਕਟ ਹੀ, ਡਾਇਰੈਕਟ ਖਾਣ 'ਚ ਨਜ਼ਾਰਾ ਆਉਂਦਾ, ਮੈਨੂੰ ਨਹੀਂ ਚਮਚੇ ਨਾ ਆਉਂਦਾ ਟੇਸਟ, ਐਂ ਬੜਾ ਸਵਾਦ ਆਉਂਦਾ, ਜ਼ਿਆਦਾਤਰ ਨਾ ਪਤੀਸਾ ਹੀ ਖਾਂਦੇ ਹੁੰਦੇ ਸੀ, ਅਤੇ ਹੁਣ ਤਾਂ ਅੱਜ ਮੈਂ ਤਾਂ ਕਾਫੀ ਟਾਈਮ ਬਾਅਦ ਹੀ ਖਾਣ ਲੱਗਾ ਪਤੀਸਾ, ਕਦੇ ਖਾਧਾ ਹੀ ਨਹੀਂ, ਛੋਟੇ ਦਿਨ ਤੋਂ ਵਾਧੂ ਖਾਧਾ ਪਤੀਸਾ ਲਿਆਉਂਦੇ ਹੁੰਦੇ ਸੀ, ਰਿਸ਼ਤੇਦਾਰ ਵੀ ਕਿ ਪਤੀਸਾ ਲੈ ਕੇ ਆਉਂਦੇ ਹੁੰਦੇ ਸੀ, ਹੁਣ ਲੋਕ ਪਤੀਸਾ ਘੱਟ ਖਾਂਦੇ ਆ, ਥੋੜ੍ਹਾ ਖਾਣ 'ਚ ਭਰ ਜਾਂਦਾ, ਇਹਦੇ ਦੋ ਤਹਿ ਹੁੰਦੇ ਆ, ਜੇ ਇੱਧਰ ਨੂੰ ਖਾਈਏ ਜ਼ਿਆਦਾ ਭਰਦਾ, ਜੇ ਇਹਨੂੰ ਖਾਈਏ ਫਿਰ ਘੱਟ ਭਰਦਾ, ਖੱਟੇ ਜਿੱਦਾਂ ਨੂੰ ਮਰਜ਼ੀ, ਗ੍ਰਾਮ ਲਾਏ ਵੀ ਚੰਗੇ। ਹੋਰ ਕਮਿਆ ਕੀ ਹਾਲ ਆ, ਘੈਂਟ ਆ, ਕੱਲ੍ਹ ਕਰਤੀ ਸਪਰੇ, ਸੇਵੀਆਂ ਜਾਂ ਕੀਤੀਆਂ? ਨਾ ਹੈਗੀ ਸੀ ਵਾਹਵਾ ਸੁੰਡੀ ਸੀ, ਹੈ ਨਾ, ਨਹੀਂ ਨਹੀਂ ਕੋਈ ਚੱਕਰ ਨਹੀਂ, ਇੰਨਾ ਟਾਈਮ ਕਿੱਥੇ ਆ ਸਰ, ਹੋਰ ਠੀਕ ਠਾਕ ਬਾਈ, ਆ ਵੇਖ ਲਓ ਗੰਮਾ ਬਾਈ,
ਦੋ ਕੁ ਦਿਨ ਵੀਡੀਓ 'ਚ ਨਹੀਂ ਆਇਆ, ਤਿੰਨ ਕੁ ਦਿਨ ਕਹਿੰਦਾ ਯਾਰੀ ਛੱਡ ਗਿਆ। ਬਾਈ ਆਪਾਂ ਕਿਸੇ ਨਾਲ ਯਾਰੀ ਨਹੀਂ ਛੱਡਦੇ, ਅਤੇ ਆਪਣਾ ਸਾਰਿਆਂ ਨਾਲ ਹੀ ਪਿਆਰ ਆ। ਤਿੰਨ ਚਾਰ ਹੀ ਬੰਦੇ ਆਪਣੇ, ਅਤੇ ਲਿਆਜ ਉਹਨਾਂ ਨਾਲ ਫੁੱਲ ਆ। ਅਤੇ ਗੰਮਿਆ ਬਾਈ ਗੁੱਸੇ ਨਾ ਹੋਇਆ ਕਰ, ਤੇਰੇ ਨਾਲ ਤਾਂ ਸਾਰਿਆਂ ਨਾਲ ਦਿਲੋਂ ਪਿਆਰ, ਆਪਾਂ ਗੁੱਸੇ ਕੋਈ ਨਹੀਂ ਕਰਨਾ, ਹੈ ਗੰਮਿਆ? ਦਿਲੋਂ ਆ ਪਿਆਰ ਤਿਆਰ। ਰੱਬ ਕੀ ਕਰਦਾ ਅੱਜ, ਆ ਫਿਰ ਇੱਧਰੋਂ ਬਾਈ ਚੜ੍ਹਦਾ ਆਉਂਦਾ, ਅਤੇ ਹੁਣ ਵੱਜ ਗਿਆ 3:30-4:15, ਅਤੇ ਬੱਦਲ ਇੱਧਰੋਂ ਪੂਰਾ ਚੜ੍ਹਦਾ ਆਉਂਦਾ। ਮੈਂ ਕਿਹਾ ਚੱਲ ਖੇਤ ਗੇੜਾ ਮਾਰੇਗੀ, ਹੈਂ ਹੈਂ ਹਾਂ। ਅਤੇ ਕਣਕਾਂ ਤਾਂ ਹੁਣ ਤਾਂ ਹੌਲੀਆਂ ਹੋ ਗਈਆਂ, ਹੁਣ ਤਾਂ ਨਹੀਂ ਡਿੱਗਣ ਦੇ ਵੈਸੇ ਚਾਂਸ ਹਨ। ਹਾਂ ਜਿਹੜੀ ਡਿੱਗਣੀ ਸੀ ਉਹ ਤਾਂ ਭਾਈ ਡਿੱਗ ਤੇ, ਪਰ ਹੁਣ ਮੀਂਹ ਨਾ ਪਵੇ, ਉਹ ਤਾਂ ਹੁਣ ਸੋਨੇ ਵਰਗੀ ਬਣਦੀ ਜਾਂਦੀ ਕਣਕ, ਤਾਂ ਐਨ ਵਧੀਆ ਖੜੀ ਆ। ਰਾਤ ਵਾਲੀ ਹਨੇਰੀ ਨੇ ਤਾਂ ਕੁਛ ਨਹੀਂ ਕੀਤਾ, ਰਾਤ ਹਨੇਰੀ ਬਹੁਤ ਸੀ ਨਾ। ਹਾਂ ਹਨਾ, ਸੁੱਕਾ ਹੀ ਸੀ ਕੰਮ, ਨਹੀਂ ਹੁਣ ਇਦੂ ਪਿੱਛੇ ਡਿੱਗਣੀ ਨਹੀਂ। ਕਣਕ ਨਾ ਦਾਣੇ ਪੱਕਦੇ ਜਾਂਦੇ ਆ, ਲਾਲੀ ਤਾਂ ਮਾਰੀ ਜਾਂਦੀ ਆ, ਨਾ ਟਲ ਜੇ ਨਾ। ਅੱਜ ਦੀ ਰਾਤ ਆ ਅਤੇ ਕੱਲ੍ਹ ਦਾ ਸੁਬਾਹ ਦਿਨ, 30-31 ਦੀ ਅੱਜ, 30 ਹੋ ਗਈ ਸ਼ਾਮ ਦੀ, ਕੱਲ੍ਹ ਨੂੰ 31 ਤੱਕ ਬਚਾ ਹੋ ਗਿਆ ਜੇ ਫਿਰ ਬਚ ਜਾਂਗੇ। ਦੇਊ ਗੱਲ ਆ ਉਹ, ਹਜੇ ਦੋ ਤਾਂ ਹੋਰ ਯਾਰ, ਨਹੀਂ ਦੋ ਦਊਗਾ, ਇੱਕ ਤਾਂ ਆਹ ਹੀ ਦੇ ਜਾਣਾ, ਇੱਕ ਹੋਰ ਦਊਗਾ। ਨਹੀਂ ਨਹੀਂ ਮੰਨ ਜਾ, ਉਹ ਹੋਊਗਾ ਜਾਣੀ ਮਾੜਾ ਜਿਹਾ। ਅੱਜ ਕਾਲਾ ਘਰੇ ਹੀ ਸੀ, ਮਿਲਿਆ ਮੈਨੂੰ ਰਾਹ 'ਚ, ਮੈਂ ਕਿੱਥੇ ਸੀ ਯਾਰ, ਮੈਂ 1:30 ਵਜੇ ਆਉਂਦਾ ਪਿਆ ਸੀ ਉੱਧਰ ਨੂੰ ਮਾਰਕੀਟ ਵੱਲ ਨੂੰ। ਵੰਗਾਰ ਮੈਂ ਵੀ ਪਾਉਂਦਾ, ਚੱਲ ਆਪਾਂ ਹੁਣ ਵੀਡੀਓ ਬੰਦ ਕਰੀਏ, ਫਿਰ ਵੰਗਾਰ ਦੀ ਗੱਲ ਕਰਦੇ। ਕਣੀਆਂ ਪੈਣ ਲੱਗ ਪਈਆਂ, ਭੂਰ ਜੀ ਪੈਣ ਲੱਗ ਪਈ, ਮੈਂ ਇੱਧਰ ਗੇੜਾ ਮਾਰਨ ਆਇਆ ਸੀ, ਗੰਮਾਂ ਤਾਂ ਲੈ ਕੇ ਭੱਜ ਗਿਆ ਪੱਠੇ, ਇਹਦਾ ਮੀਂਹ ਨਾ ਜੇ ਟਲ ਜੂਗਾ ਲੱਗਦਾ, ਪਰ ਇਹਨੂੰ ਕਣਕਾਂ ਦਾ ਐਣ ਪੱਕੀਆਂ ਪਈਆਂ, ਸੋਨਾ ਬਣਦੀਆਂ ਆਉਂਦੀਆਂ ਹੁਣ ਤਾਂ। ਇਹ ਵਧੀਆ ਮੌਸਮ ਰਿਹਾ, 15-20 ਦਿਨਾਂ ਤੱਕ ਕਣਕਾਂ ਐਣ ਵੱਢਣ ਵਾਲੀਆਂ ਹੋਣਗੀਆਂ, ਸੋਨਾ ਬਣੀ ਪਈ ਹੈ। ਚਲੋ ਰੱਬ ਡਰਾਉਂਦਾ, ਰੱਬ ਕਣੀਆਂ ਪਾਉਣ ਲੱਗ ਪਿਆ, ਅਤੇ ਆਪਾਂ ਵੀ ਚੱਲੀਏ ਹੁਣ ਘਰ ਨੂੰ, ਜ਼ਿਆਦਾ ਹੀ ਨਾ ਜੇ ਪਰਮਾ ਡੇਗ ਬੜੀ ਤਕੜੀ ਹੋ ਗਈ ਐਤਕੀ, ਪਰਮਾ ਡੇਗ ਬਹੁਤ ਤਕੜੀ ਹੋ ਗਈ ਆ। ਹੁਣ ਤਾਂ ਦਿਹਾੜੀ ਵਾਰ ਹੀ ਆਉਂਦਾ ਕਣਕਾਂ ਨੂੰ, ਕਣੀਆਂ ਆ ਗਈਆਂ, ਕਣੀਆਂ ਬਹੁਤ ਜ਼ਿਆਦਾ ਆ ਗਈਆਂ। ਆ ਤੇਰੀ ਰੱਬਾ ਜਾਵੜਨ ਦੇ ਘਰੇ, ਇਸ ਸਾਈਡ ਤੋਂ ਆ ਗਿਆ ਕਾਫੀ, ਭੱਜ ਚੱਲੀ ਗਿਆ ਹੁਣ ਛੇਤੀ ਛੇਤੀ, ਤਾਂ ਹੀ ਮੈਂ ਸਕੂਟਰ 'ਤੇ ਆਇਆ, ਸਾਈਕਲ 'ਤੇ ਆਉਂਦਾ ਤਾਂ ਲੇਟ ਹੋ ਜਾਣਾ ਸੀ। ਚੱਲ ਅੱਜ ਸਕੂਟਰ 'ਤੇ ਚੱਲਦੇ, ਛੇਤੀ ਛੇਤੀ ਮੁੜ ਆਵਾਂਗੇ। ਉਹੀ ਗੱਲ ਹੋ ਗਈ ਜਿਹਦਾ ਡਰ ਸੀ, ਫਿਰ ਆ ਗਿਆ। ਹਾਂਜੀ ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਜੀ, ਸਾਰੇ ਠੀਕ ਠਾਕ ਹੋ? ਅਤੇ ਅੱਜ ਆ ਵਲੋਗ ਦਾ ਅਗਲਾ ਦਿਨ, ਕੱਲ੍ਹ ਫਿਰ ਸ਼ਾਮ ਨੂੰ ਜਦੋਂ ਖੇਤੋਂ ਆਇਆ ਕਣੀਆਂ ਜਿਹੀਆਂ ਪੈਂਦੀਆਂ ਸੀ, ਅਤੇ ਉਦੋਂ ਬਾਅਦ ਵੈਸੇ ਟਲ ਹੀ ਗਿਆ, ਅਤੇ ਰਾਤ ਦਾ ਵੀ ਕੋਈ ਮੀਂਹ ਨਹੀਂ ਪਿਆ। ਹੱਦ ਅੱਜ ਹੈਗੀ 31 ਮਾਰਚ, ਅਤੇ ਇਸ ਸਾਈਡ ਤੋਂ ਥੋੜ੍ਹਾ ਜਿਹਾ ਵੈਸੇ ਬੱਦਲ ਆ ਰਿਹਾ, ਅਤੇ ਹਵਾ ਹੁਵਾ ਤਾਂ ਨਹੀਂ ਚੱਲ ਰਹੀ, ਚਾਰੇ ਪਾਸੇ ਜਾਣੀ ਬੱਦਲ ਹੀ ਬੱਦਲ ਆ। ਅਤੇ ਅੱਜ ਦਾ ਦਿਨ ਲੰਘ ਗਿਆ ਬਾਬੇ ਦੀ ਕਿਰਪਾ ਨਾਲ, ਫਿਰ ਤਾਂ ਟਲ ਗਿਆ ਸਮਝੋ, ਅਤੇ ਬਾਕੀ ਕੁਛ ਕਹਿ ਨਹੀਂ ਸਕਦੇ। ਅਤੇ ਵਾਹਿਗੁਰੂ ਮੇਰ ਹੀ ਰੱਖੇ, ਰਾਤ ਸੁੱਖ ਸ਼ਾਂਤੀ ਨਾਲ ਲੰਘ ਗਈ, ਹੁਣ ਦਿਨ ਚੜਿਆ, ਇਹ ਵੀ ਵਧੀਆ ਲੰਘ ਜੇ ਮੀਂਹ ਤੋਂ ਬਿਨਾਂ, ਸਾਰਾ ਕੁਛ ਸੈੱਟ ਆ ਜੂਗਾ। ਇੱਧਰ ਥੋੜ੍ਹੇ ਆਪਣੇ ਟਿੰਡੇ ਨਹੀਂ ਸੀ ਉੱਗੇ, ਨਵੇਂ ਬੀ ਲਾਏ ਹੁਣ ਤਾਂ ਵਿੱਚ ਵਿੱਚ ਆਵੇ ਉੱਗੇ ਆ, ਅੱਜ ਜਿੱਥੇ ਨਹੀਂ ਉੱਗੇ ਉੱਥੇ ਮੈਂ ਲਾਤੇ ਆ ਪਰਲੀਆਂ ਵੱਟਾਂ ਵਾਲਾ। ਇੱਧਰ ਤਾਂ ਨਹੀਂ ਪਾਣੀ ਲਾਉਣਾ, ਇੱਧਰ ਤਾਂ ਹਜੇ ਆਪਣਾ ਥਾਂ ਗਿੱਲਾ ਹੀ ਆ, ਆ ਗਡਾਈ ਕਰਤੀ ਆਪਾਂ, ਇਹਨਾਂ ਦੋਵਾਂ ਤਿੰਨਾਂ ਵੱਟਾਂ ਨੂੰ ਪਾਣੀ ਲਾ ਦਿੰਦੇ ਹਾਂ। ਬਾਕੀ ਇੱਧਰ ਭਿੰਡੀ ਵੀ ਪਾਣੀ ਮੰਗਦੀ ਆ ਹੁਣ, ਆਵੇ ਉੱਪਰ ਸਾਰੇ ਉੱਗੇ ਆ ਪਰ ਪਾਣੀ ਭਾਲਦੀਆਂ ਭਿੰਡੀਆਂ ਵੀ, ਅਤੇ ਇਹਨੂੰ ਵੀ ਅੱਜ ਪਾਣੀ ਲਾ ਹੀ ਦਿੰਦੇ ਹਾਂ। ਮੈਂ ਮੀਂਹ ਡੀਕਦਾ ਸੀ, ਮੈਂ ਕਹਿੰਦੇ ਮੀਂਹ ਪਾ ਦੇਣਾ ਅਤੇ ਮੇਰੇ ਬੂਟੇ ਖਰਾਬ ਕਰੂਗਾ, ਪਰ ਮੀਂਹ ਆਇਆ ਨਹੀਂ, ਚਲੋ ਵਧੀਆ ਹੋ ਗਿਆ। ਅਤੇ ਹੁਣ ਇੱਧਰ ਟੂਟੀ ਆਈ ਆ, ਟੂਟੀ ਦਾ ਪਾਣੀ ਲਾ ਦਿੰਦੇ, ਇੱਧਰ ਵੀ ਇੱਧਰ ਵੀ ਅੱਗ ਪੈਣਗੇ। ਸਵੇਰੇ ਸਵੇਰੇ ਮੋਰਨਿੰਗ ਟਾਈਮ ਫਰੈਸ਼ ਹੁੰਦਾ, ਅਤੇ ਕੰਮ ਕਰਨ ਨੂੰ ਬੜਾ ਜੀ ਕਰਦਾ, ਕਰੀ ਜਾਂਦੇ ਹਾਂ, ਠੰਡਾ ਠੰਡਾ ਮੌਸਮ ਆ, ਲੈਂਦੇ ਨਹੀਂ ਯਾਰ। ਕੀ ਹਾਲ ਆ? ਸਤਿ ਸ਼੍ਰੀ ਅਕਾਲ ਜੀ, ਕੀ ਬਣਦਾ? ਨਹੀਂ ਬਣਦਾ ਤਾਂ ਹੈਗਾ, ਕਾਹਦੀਆਂ? ਆ ਤੇਰੀ, ਅੱਛਾ ਕਿੰਨੀਆਂ ਪਵਾਤੀਆਂ ਫਿਰ? ਪੰਜ ਪਵਾਤੀਆਂ ਹੁਣ ਤੱਕ, ਪੱਚਣ ਦਾ ਟਾਰਗੇਟ। ਅਤੇ ਆਪਣੇ ਬੰਦੇ ਦਾ ਘਰੋਂ ਪਾਤੀਆਂ 5-6? ਹਾਂ ਘਰੋਂ ਜੀ, 2 ਦਾ। ਠੀਕ ਹੈ, ਹੋਰ ਫਿਰ ਨਵੀਂ ਤਾਜੀ? ਅੱਜ ਤਾਂ ਚੜ੍ਹਾਈ ਹੈ ਪੂਰੀ, ਹੈ ਨਾ, ਅੱਜ ਤਾਂ ਕੰਮ ਕਰਦਾ ਖੜਾ ਛੱਡਿਆ। ਚਲੋ ਪਵਾ ਦਿੰਦੇ ਬਈ, ਜਿੰਨੀਆਂ ਕਹਿੰਗੇ ਉਨੀਆਂ ਪਾ ਦਿਆਂ, ਵੋਟਾਂ ਦੀ ਕਿਹੜੀ ਗੱਲ ਆ,
ਮੜਾ ਰੱਬ ਤੋਂ ਖੜਾ ਛੜਾ ਦੇ ਵੀਰ ਬਣ ਕੇ ਰੱਬ ਨਹੀਂ ਆਉਂਦਾ ਨਹੀਂ ਨਿਤ ਚੜ ਚੜ ਆਉਂਦਾ ਡਰਾਉਂਦਾ ਚੱਲ ਠੀਕ ਹੈ ਭਰਾਵਾ ਅਸੀਂ ਤਾਂ ਪਾਤੀ ਵੀ ਆਪਣੀ ਵੋਟ ਲਓ ਜੀ ਸਰਾਟਾ ਜਿਹਾ ਹੁਣ ਵੀ ਆਇਆ ਸੀ ਹੁਣ ਟਾਈਮ 2 ਵੱਜ ਗਏ ਆ ਅਤੇ ਹੁਣ ਮੌਸਮ ਥੋੜ੍ਹਾ ਜਿਹਾ ਸਾਫ਼ ਹੋ ਗਿਆ ਵੈਸੇ ਰੱਬਾ ਇੱਦਾਂ ਹੀ ਰੱਖਣ ਧੁੱਪ ਨਿਕਲਾ ਹੀ ਆ ਇੱਧਰ ਖੁਸ਼ ਸਾਡਾ ਫਿਰ ਅੱਜ ਖਾਣ ਦੀ ਯਾਦ ਕਰਦਾ ਖੁਸ਼ ਕਿਵੇਂ ਰੋਜ਼ ਦਾ ਹੀ ਕੰਮ ਹੋ ਗਿਆ ਹਾਂਜੀ ਕਰ ਦੇਣਾ ਵਰਾਲੀ ਪੁੱਤ ਇੱਥੇ ਮੈਂ ਕਰ ਦਿੰਦਾ ਭਾਜੀ ਬਣਾਉਣ ਲੱਗੇ ਸੇਵੀਆਂ ਅਤੇ ਫਿਰ ਖੁਸ਼ ਹੋਰ ਢਿੱਲਾ ਜਿਹਾ ਮੂੰਹ ਕਰੇ ਇਹਨੇ ਖਾਣਾ ਦਾ ਕਰਾਰਾ ਜਿਹਾ ਮਾਲ ਡੇਕ ਨਾ ਨਹੀਂ ਹੁਣ ਕਹਿੰਦੇ ਵੀ ਮੈਗੀ ਖਾਣੀ ਆ ਹੁਣ ਦਿਲ ਫਿਰ ਤਾਂ ਸੁੱਤੀ ਪਈ ਆ ਅਤੇ ਖੁਸ਼ ਵਿੱਚ ਜਾ ਕੇ ਮੈਗੀ ਲੈ ਆਈ ਹਾਂਜੀ ਡੰਡੇ ਕੱਟਦੇ ਜੀ ਬਣਾ ਲਏਗੀ ਖੁਸ਼ ਤੂੰ ਹੈਂ ਹਾਂ ਮੈਂ ਬਣਾਵਾਂ ਅਤੇ ਸਾਹ ਤੁਸੀਂ ਬਣਾ ਦੋ ਕਿ ਮੈਂ ਬਣਾਵਾਂ ਤੂੰ ਵੀ ਕਰਾਰੇ ਦੀ ਸ਼ੌਕੀਨ ਹੋ ਗਈ ਆ ਕੱਲ ਨੂੰ ਪਤਾ ਲੱਗੂਗਾ ਕੱਲ ਨੂੰ ਹੈਗੀ 1 ਅਪ੍ਰੈਲ ਤੇ ਕੱਲ ਨੂੰ ਇਹਨਾਂ ਦਾ ਲੱਗਣਾ ਸਕੂਲ ਫਿਰ ਟਿਕਣਗੀ ਹੈ ਫਿਰ ਟਿਕਣਗੀ ਸਕੂਲ ਜਾ ਕੇ ਅੱਛਾ ਛੁੱਟੀ ਤਾਂ ਜ਼ਿਆਦਾ ਅਜੇ ਸਕੂਲ ਜਾਣ ਨੂੰ ਜੀ ਨਹੀਂ ਕਰਦਾ ਇਹਨਾਂ ਨੂੰ ਚਾਅ ਬਹੁਤ ਆ ਨਵੀਆਂ ਕਿਤਾਬਾਂ ਦੇ ਨਵੀਂ ਕਲਾਸ ਦਾ ਪਾ ਦਿਓ ਕਰੀਮ ਵੀ ਪਾ ਦੀ ਥੋੜ੍ਹੀ ਜਿਹੀ ਇਹ ਦੂਜੀ ਲਿਆਵਾਂਗੇ ਐਤਕੀ ਪਾਊ ਚਾਲੀ ਆਪਾਂ ਨੱਪ ਕਿੰਨਾ ਬਸ ਬਹੁਤ ਮਤਲਬ ਤੁਸੀਂ ਪਾ ਲਓ ਹੋ ਗਈ ਖੁਸ਼ ਚੋਇਸ ਪੂਰੀ ਹੁਣ ਖੁਸ਼ ਅਤੇ ਕੱਲ੍ਹ ਨੂੰ ਕੱਲ੍ਹ ਨੂੰ ਹੁਣ ਹਜੇ ਵੱਜੇ ਆ ਤੋ ਕੱਲ੍ਹ ਨੂੰ ਆਉਣਾ ਤੁਸੀਂ 3 ਵਜੇ ਫਿਰ ਪਤਾ ਲੱਗੂ ਭੁੱਖ ਕਿਵੇਂ ਲੱਗਦੀ ਹੈ ਗਰਮੀ 'ਚ ਬਈ ਸਾਨੂੰ ਤਾਂ ਭੁੱਖ ਬਹੁਤ ਲੱਗਦੀ ਆ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਕਿਹਨੂੰ ਗਰਮੀ 'ਚ ਭੁੱਖ ਲੱਗਦੀ ਆ ਅਸੀਂ ਤਾਂ ਹੁਣ ਗਰਮੀ 'ਚ ਮੈਗੀਆਂ ਚੌਲ ਕਦੇ ਸੇਵੀਆਂ ਕਦੇ ਪਾਸਤਾ ਅਤੇ ਸਾਰਾ ਕੁਛ ਨਿਊਡਲ ਵਗੈਰਾ ਇਹ ਚੱਲਿਆ ਕਰਨਗੇ ਸਾਡੇ ਤਾਂ ਹੁਣ ਖਾ ਲਈ ਸਾਰਿਆਂ ਨੇ ਛੋਲੀਆਂ ਕੱਢਿਓ ਅੱਜ ਮੈਂ ਵੀ ਸੁਬਹਾ ਛੋਲੀਆਂ ਲੈ ਜਾਂਦਾ ਅਤੇ ਅਤਾ ਜੀ ਕਹਿੰਦੇ ਵੀ ਛੋਲੀਆਂ ਨਾ ਲੈ ਕੇ ਆਇਓ ਕੱਢਣ ਨੂੰ ਇਹਦਾ ਜੀ ਨਹੀਂ ਕਰਦਾ ਕੱਢਣਾ ਥੋੜ੍ਹਾ ਛੋਲੀਆ ਬਈ ਔਖਾ ਹੀ ਹੁੰਦਾ ਅਤੇ ਅਸੀਂ ਅੱਜ ਲੈ ਆਉਂਦਾ ਅਤੇ ਹੁਣ ਕਹਿੰਦੇ ਆ ਹੁਣ ਕਹਿੰਦੀ ਆ ਵੀ ਤੁਸੀਂ ਮੈਗੀ ਖਾ ਲਈ ਆ ਛੋਲੀਆਂ ਕੱਢੋ ਚਾਹ ਪੀ ਲਓ ਤਕੜੇ ਹੋ ਜਾਓ ਅੱਛਾ ਚਾਹ ਨਾਲ ਤਕੜੇ ਹੋ ਜਾਈਦੇ ਛੋਲੀਆਂ ਕੱਢਣਾ ਪੈਣਾ ਤੁਸੀਂ ਨਹੀਂ ਖਾਂਦੇ ਛੋਲ ਸਬਜ਼ੀ ਕੱਢੋ ਇੱਕ ਕੌਲੀ ਹੋਰ ਲਿਓ ਬਹੁਤ ਸਵਾਦ ਕੱਢੋ ਕੱਢੋ ਛੋਲੀਆਂ ਤੁਸੀਂ ਕੱਢਣਾ ਆਪਾਂ ਤਾਂ ਬਈ ਚਾਹ ਪੀ ਕੇ ਹੁਣ ਲੱਗੇ ਪੈਣ ਖੁਸ਼ ਏ ਤੂੰ ਕੱਢ ਛੋਲੀਆ ਹੁਣ ਕਿੱਥੇ ਪਿਆ ਉਹ ਬਾਹਰ ਹੀ ਪਿਆ ਹਨਾ ਮੇਰੇ ਵੀ ਹੋਣ ਲੱਗ ਪੈਂਦੇ ਆ ਮੇਰੇ ਤੋਂ ਨਹੀਂ ਨਿਕਲਣ ਪਰ ਆਹ ਹੀ 10 ਦਿਨ ਛੋਲੀਏ ਦੇ ਆ ਮੁੜ ਕੇ ਖਤਮ ਹੋ ਜਾਂਦੇ ਨੀ ਬਾਲਾ ਸੋਹਣਾ ਪਿੰਡ ਦਾ ਛੋਲੀਆ ਮੇਰੇ ਪੁੱਤ ਲੱਗ ਗਏ ਖੁਸ਼ ਇਹ ਕਿਵੇਂ ਕੱਢਦਾ ਤੂੰ ਅੱਛਾ ਅੱਛਾ ਜੇ ਕਰਦ ਵੱਜ ਗਈ ਅੱਛਾ ਅੱਛਾ ਦਰਪੀ ਤੂੰ ਤੋੜੀ ਜਾਂਦਾ ਹੈ ਅੱਛਾ ਐਂ ਪਹਿਲਾਂ ਤੋੜ ਤੋੜ ਲੈਂਦੀ ਆ ਫਿਰ ਇਹਨਾਂ ਚੋਂ ਕੱਢ ਕੱਢ ਕੇ ਪਾਈ ਜਾਂਦੇ ਆ ਉਸਤਾਦ ਜੀ ਆ ਜਾਓ ਉਸਤਾਦ ਜੀ ਅੰਦਰ ਚਾਹ ਪੀ ਜਾਂਦੇ ਆ ਇੱਧਰ ਬਾਹਰ ਆਓ ਕਿਰਾ ਬਈ ਆਪਣੇ ਬੱਚਿਆਂ ਨੂੰ ਸਾਰਾ ਕੰਮ ਸਿਖਾਇਆ ਕਰੋ ਪੜ੍ਹਾਈ ਦੇ ਨਾਲ ਨਾਲ ਕੰਮ ਵੀ ਜ਼ਰੂਰੀ ਹੈ ਕਿਉਂਕਿ ਸਾਰੇ ਆਉਣੇ ਚਾਹੀਦੇ ਇਹਨਾਂ ਨੂੰ ਹੁਣ ਅੱਜ ਦਿਲਪ੍ਰੀਤ ਨੇ ਉਹ ਸਾਰੇ ਕੱਪੜੇ ਤੂੰ ਹੀ ਧੋਤੇ ਛੋਟੇ ਕਿਉਂਕਿ ਜਿਹੜੇ ਵੱਡੇ ਹੁੰਦੇ ਜਿਹੜੇ ਇਹਨਾਂ ਦੇ ਆਪਦੇ ਸੀ ਉਹ ਆਪ ਧੋਂਦੀ ਆ
हाँ तो खुश भी काम इन्हों जानी सारा आता रोटी पानी वधिया बना दिल पी तो हम चाह भी बना लेंदी है कॉफी भी बना लेंदी है तो काम च पूरा हाथ वटाउंदी है तो हाँ झाड़ू भी अज इन्हें लाया वेहड़े दे झाड़ू झूड़ू सारा कुछ आता तो खुशप्रीत भांडे भी धो लेंदी है बई उन्होंने सारा काम आता काम बई अपने बच्चों चाहे मुंडा चाहे कुड़ी सारे सिखाने जरूरी है अगे काम आने ठीक है पढ़ाई भी जरूरी है नाल काम भी जरूरी है काम करावांगे इन्हों पता लगेगा काम किवें होंगे सारी नॉलेज देनी चाहिए है हर एक गल बच्चों के नाल शेयर करनी चाहिए है हाँ हैबिट बन जाती आदत बन जाती है फिर बच्चा कदे भी जिंदगी दे विच कदे जे कि जिंदगी कदे काम करना पवे तो वधिया काम कर सकता ये नहीं भी उत्थे वेखी जाऊ भी मम्मी आऊगी तो रोटियां पकाऊगी मम्मी आऊ तो भांडे धोऊगी नहीं सीखना चाहिए कुछ जिहड़ा कल नूं काम आवे जरूरी है आओ जी साढ़े उस्ताद जी भी पहुँच गए हाँ जी करता काम शुरू खिचो खिचो काम नूं मैं देखदा भी कोई गलत तो नहीं सिट रहा वेस्ट तो नहीं कर रहा मेरा ध्यान थोड़े च नहीं तुसीं कढ़ो मैं इत्थे बैठदा हाँ दो कौलियाँ सब्जी बननी चाहिए है एक नंबर हाँ होंगी एक नंबर पर हम सही कढ़ो अच्छा अच्छा खिचो खिचो काम नूं हाँ वेले ना कढ़िया होवे वेले ना सब्जी बन जाती वधिया छोलिए बई खाना चाहिए आह ही थोड़े दिन होंगे छोलिए दे छोलिए दे विच बहुत गुण बहुत ताकत आ ये खाना चाहिए पर यह बनाने लई मेहनत बहुत लगती है मेहनत लगती है तो मेहनत बिना फिर कुछ चीज़ हासिल भी नहीं होंगी मेहनत जरूरी किसी भी काम के मेहनत जरूरी है तो तुम हम मेहनत करो तो शाम को खाना परोसो तो फिर आप खावे तगड़े निकले भाई है कुछ है कटता भाई छोलिया कि रह गया आ ही रह गए थोड़ा तरीका ही वक्रा ये तो लोग टाणिया ना तोड़ते पहले तोड़ते तो फिर कटते है मेला तो 15-20 मिनट लाए थे ना चल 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 अच्छा ए कट दी है छिलना औखा तेन जानी चलो गुड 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 जॉब इधर मौसम क्लीन अप थोड़ा थोड़ा बदल में भूर जी पा लग पा कद कद छिटे जी आओ जी चार बज गए तो पहला धुप सी तो हूँ पता नहीं बदल होया पाया की करदा रब्बा यार रहम कर पूरा चारे पास सौन भादो नहीं होंगे जिम्मे सौन भादो चाहता उमें शराटे आए पैन लग पी कड़ियाँ छोटिया छोटिया उधर इधर टूटी भी आ गई सुबह थोड़ा थान रह गया सी हम बंद करिए इधर चढ़ते वाले पास आया जिमें सौन भादों च नहीं आता मी उवें आता है तो कमाला ही करी जाता आ भूर जी पैन लग पी है सारे पास घना बदल अज 90% होया पाया चांस हूँ जे अज बच गए तो बच जाएंगे दोपहरे तो ए लगता सी जिमें भी धुप निकल आई है कि भी हम नहीं मीह आ मिनट च ही बदल ही बदल हो गया भर गया भी अपना आ भी प्लाट टमाटर डके लाए डिगदे से आप गड़कदा गड़गड़ करता कि नहीं आ गया ही मीह पैन लग पी भी कणिया कि तेज लो जी लै पाया भाई मीह पूरा तेज आ रब्बा बाजा बाजा टल जा किसी पासे रहम कर लो जी स्पीड बढ़ गई पूरी मीह होर तेज हो गया कदे हट जाता कदे विचों तेज हो जाता शराटे पूरा वे संघना किन्ना बदलना इन्नी हटदा रब पूरा पोह महीना बनाया ठंड कि ना पूरी ठंड लगती है हम इस टाइम आ पूरा मोटी कनी का होर तेज हो गया होर तेज हो गया बदल ही बहुत ज्यादा है पूरा जोर दी लै पाया मीह का एन मैं कहना नप्पी तुरै आता काम
नहीं तलिया भाई रब पूरा माणा घुल गया चार सफेरे पूरा मीह मीह करता काम रब ने उ डर से नहीं तलिया ये नहीं भी थोड़ी जगह जाए दूर तक सारे मैं कहना कला शकटाव ही है बहुत ज्यादा मीह है पर नाले आन पर चल पे आ तुम आप अंदाजा ला लो भी मीह कि आऊगा स्पीड देखो परनाले की क्यों करता काम उ खराब काम रब ने मसा पानी कणक सुकया से आ करना तबाह कोई कसर नहीं छी आलो स्पीड देखो तुम मीह की बड़ा तेज मीह पिया मैं कहना 10-15 मिनट मीह पिया मैं कहना फुल तेज परनाले तो पानी नहीं झल्या हूँ हटिया हूँ यकदम ही केरा ही हट गया कोई कणी नहीं जानी स्पीड मीह की यकदम जिमें सीधा ही उतर गया पानी वेला पूरे परनाले मैं कहना अपना परनाला देखा कि चलता है किन्नी स्पीड में चलिया मगर वो मीह हटे तो भी 10 मिनट चली गया इन्ना पानी करता केरा ही पानी करता अजे भी इधरों चढ़ते लो तुरै ही आऊगा रब दा ऐतकी दा भाई किसानां ते भारी आ ते मेरे हिसाब नाल जदों तक हजे भी एक दो सिस्टम गां दसदे आ ते मैनूं लगदा भी वेचण दी तां गल दूर आ ते खाण जोगे भी दाणे ऐतकी डर लगदा भी पता नहीं आउणगे भी 25 मण के नहीं आउणगे क्योंकि कणकां दा हजे जिहड़े पहला पानी खड़े आ उह नहीं सुके कुछ कुछ एरिया बचिया जिवें थोड़ा जिहा साडा एरिया बचिया बचिया भी कहदा डिग्गियां डुग्गियां कणकां दा ते पानी तां तुसीं देख ही लिया भी जानी थोड़ा हुण वाहण सुके सी ते अज फिर मीह पै गया सिर्फ 10-15 दिनों की गल सी विसाखी के कणक आ जानिया सी कणक तो पहले ही सुनहरी हुई पी बहुत बई कई बच्चों वीडियो पाई दे रब दा नहीं पर हुण हंडूरा आप रब नूं ही कह सकते क्योंकि मीह तो रब नहीं पाउंदा आपां तां पाउंदे नहीं मीह कहना तो रब नूं ही पैंदा फिर भी अपना प्यो आ प्यो नूं तो कहना पैंदा ही है बाकी जिवें चलो महाराज की इच्छा कर नहीं सकते जिन्हों जिन्ने देने दाने दे ही देने लो जी रब फिर रिपीट आ गया बदल पूरा गज्जी जांदा दोबारा फिर काम शुरू करता पूरी मोटी कणी नवी आलो कड़कदा करता ना गड़गड़ पूरा घने बदल छाए मैं आखा चल टल गया किरा फिर पा के थोड़ा जा मी और नहीं कहता हजे गड़गड़ करूंगा मैं चलो कर ला रांझा राजी वीरे लो जी इधरली साइड बड़ा मीह आ ते अपने तो हुण हट गया तो मेरी सब्जी च पानी वेखो किन्ना खड़ गया आउट साइड ते हुण पाइप कढ़ के हटिया हौली हौली सारा पानी निकल जूगा देख लो व्यू लहिंदे वाले पासे नूं तां घट सी इधर नूं तां बदल ऐनूं वध सी बदल हुण चलदे आ गुरु घर टाइम हो गया 6 वज गए हाँ जी पुत्त नहीं राजस्थान इधर पहला इधरों ही आए तो पता ही कोई नहीं रब का पुत किधरों की हो जाना लो जी हा व्लॉग का एंड इतने करते हैं तो मिलते हैं किसी अगली वीडियो में वीडियो वधिया लगी लाइक शेयर कमेंट जरूर करो चैनल सब्सक्राइब जरूर करो मिलते हैं किसी अगली वीडियो बाय बाय।